ਉੱਥੇ ਕਿੰਨੇ ਲੋਕ ਹਨ? ਹਾਊ ਮੈਨੀ ਪੀਪਲ ਆਰ ਦੇਅਰ? ਹਾਊ ਮੈਨੀ ਪੀਪਲ ਆਰ ਦੇਅਰ? ਕੁਝ ਵੀ ਅਸੰਭਵ ਨਹੀਂ ਹੈ। ਨਥਿੰਗ ਇਜ਼ ਇੰਪੋਸੀਬਲ। ਨਥਿੰਗ ਇਜ਼ ਇੰਪੋਸੀਬਲ। ਤੁਹਾਡੇ ਕੋਲ ਕਿੰਨੇ ਪੈਸੇ ਹਨ? ਹਾਊ ਮਚ ਮਨੀ ਡੂ ਯੂ ਹੈਵ? ਹਾਊ ਮਚ ਮਨੀ ਡੂ ਯੂ ਹੈਵ? ਚਲਾਕ ਨਾ ਬਣੋ। ਡੋਂਟ ਬੀ ਸਮਾਰਟ। ਡੋਂਟ ਬੀ ਸਮਾਰਟ। ਉਹ ਮੁਸੀਬਤ ਵਿੱਚ ਹੈ। ਸ਼ੀ ਇਜ਼ ਇਨ ਟਰਬਲ। ਸ਼ੀ ਇਜ਼ ਇਨ ਟਰਬਲ। ਅੰਦਰ ਇੰਤਜ਼ਾਰ ਕਰੋ। ਵੇਟ ਇਨਸਾਈਡ। ਵੇਟ ਇਨਸਾਈਡ। ਤੁਸੀਂ ਦੋਨੋਂ ਸਭ ਤੋਂ ਚੰਗੇ ਹੋ। ਬੋਥ ਆਫ ਯੂ ਆਰ ਦੀ ਬੈਸਟ। ਬੋਥ ਆਫ ਯੂ ਆਰ ਦੀ ਬੈਸਟ। ਉਹ ਖੇਡ ਰਹੀ ਹੈ। ਸ਼ੀ ਇਜ਼ ਪਲੇਇੰਗ। ਸ਼ੀ ਇਜ਼ ਪਲੇਇੰਗ। ਇਹ ਅਣਜਾਣੇ ਵਿੱਚ ਹੋਇਆ ਸੀ। ਇਟ ਵਾਜ਼ ਡਨ ਅਨਨੋਇੰਗਲੀ। ਇਟ ਵਾਜ਼ ਡਨ ਅਨਨੋਇੰਗਲੀ। ਇੱਕ ਤੋਂ ਬਾਅਦ ਇੱਕ। ਵਨ ਆਫਟਰ ਅਨਦਰ। ਵਨ ਆਫਟਰ ਅਨਦਰ। ਉਸ ਨੂੰ ਕੀ ਪਸੰਦ ਹੈ? ਵਾਟ ਡਜ਼ ਸ਼ੀ ਲਾਈਕ? ਵਾਟ ਡਜ਼ ਸ਼ੀ ਲਾਈਕ? ਮੈਨੂੰ ਦੁਬਾਰਾ ਦਿਖਾਓ। ਸ਼ੋ ਮੀ ਅਗੇਨ। ਸ਼ੋ ਮੀ ਅਗੇਨ। ਮੈਨੂੰ ਇਹ ਕਹਿਣ ਦਿਓ। ਲੈਟ ਮੀ ਸੇ ਦਿਸ। ਲੈਟ ਮੀ ਸੇ ਦਿਸ। ਇਹ ਤੇਰੀ ਪਸੰਦ ਹੈ। ਇਟਸ ਯੋਰ ਚੋਇਸ। ਇਟਸ ਯੋਰ ਚੋਇਸ। ਮੈਂ ਪੂਰੀ ਕੋਸ਼ਿਸ਼ ਕਰੂੰਗੀ। ਆਈ ਵਿਲ ਟਰਾਈ ਮਾਈ ਬੈਸਟ। ਆਈ ਵਿਲ ਟਰਾਈ ਮਾਈ ਬੈਸਟ। ਤੁਸੀਂ ਕੀ ਕੀਤਾ? ਵਾਟ ਡਿਡ ਯੂ ਡੂ? ਵਾਟ ਡਿਡ ਯੂ ਡੂ? ਇੱਥੋਂ ਚਲੇ ਜਾਓ। ਗੋ ਅਵੇ ਫਰੋਮ ਹੇਅਰ। ਗੋ ਅਵੇ ਫਰੋਮ ਹੇਅਰ। ਮੈਂ ਤੁਹਾਡਾ ਕੌਣ ਹਾਂ? ਹੂ ਐਮ ਆਈ ਟੂ ਯੂ? ਹੂ ਐਮ ਆਈ ਟੂ ਯੂ? ਕੁਝ ਵੀ ਹੋ ਸਕਦਾ ਹੈ। ਐਨੀਥਿੰਗ ਕੁਡ ਹੈਪਨ। ਐਨੀਥਿੰਗ ਕੁਡ ਹੈਪਨ। ਇਹ ਸੰਭਵ ਨਹੀਂ ਹੈ। ਇਟਸ ਇੰਪੋਸੀਬਲ। ਇਟਸ ਇੰਪੋਸੀਬਲ। ਇਹ ਸੰਭਵ ਹੈ। ਇਟਸ ਪੋਸੀਬਲ। ਇਟਸ ਪੋਸੀਬਲ। ਇਹ ਉਸਦੀ ਗਲਤੀ ਨਹੀਂ ਹੈ। ਇਟਸ ਨਾਟ ਹਿਜ਼ ਫਾਲਟ। ਇਟਸ ਨਾਟ ਹਿਜ਼ ਫਾਲਟ। ਉੱਥੇ ਕੁਝ ਸੀ। ਦੇਅਰ ਵਾਜ਼ ਸਮਥਿੰਗ। ਦੇਅਰ ਵਾਜ਼ ਸਮਥਿੰਗ। ਕੀ ਤੁਸੀਂ ਦੇਖਿਆ? ਡਿਡ ਯੂ ਸੀ? ਡਿਡ ਯੂ ਸੀ? ਤੁਸੀਂ ਜੋ ਕਰਨਾ ਹੈ ਕਰੋ। ਡੂ ਵਟਐਵਰ ਯੂ ਵਾਂਟ ਟੂ ਡੂ। ਡੂ ਵਟਐਵਰ ਯੂ ਵਾਂਟ ਟੂ ਡੂ। ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ। ਵੀ ਨੋ ਈਚ ਅਦਰ। ਵੀ ਨੋ ਈਚ ਅਦਰ। ਆਪਣਾ ਮੋਬਾਈਲ ਚਾਰਜ ਕਰ ਲਵੋ। ਚਾਰਜ ਯੋਰ ਮੋਬਾਈਲ। ਚਾਰਜ ਯੋਰ ਮੋਬਾਈਲ। ਇਹ ਸਭ ਤੁਹਾਡਾ ਕੀਤਾ ਹੈ। ਇਟਸ ਆਲ ਯੂਰ ਡੂਇੰਗ। ਇਟਸ ਆਲ ਯੂਰ ਡੂਇੰਗ। ਮੇਰੇ ਤੇ ਸ਼ੱਕ ਨਾ ਕਰੋ। ਡੋਂਟ ਡਾਊਟ ਔਨ ਮੀ। ਡੋਂਟ ਡਾਊਟ ਔਨ ਮੀ। ਉਸ ਨੂੰ ਕੀ ਕਰਨਾ ਚਾਹੀਦਾ ਹੈ? ਵਾਟ ਸ਼ੁਡ ਹੀ ਡੂ? ਵਾਟ ਸ਼ੁਡ ਹੀ ਡੂ? ਕੱਲ੍ਹ ਉਸਦਾ ਜਨਮ ਦਿਨ ਹੈ। ਟਮਾਰੋ ਇਜ਼ ਹਰ ਬਰਥਡੇ। ਟਮਾਰੋ ਇਜ਼ ਹਰ ਬਰਥਡੇ। ਨਿਰਾਸ਼ ਨਾ ਹੋਵੋ। ਡੋਂਟ ਗੈਟ ਡਿਸਅਪੁਆਇੰਟਿਡ। ਡੋਂਟ ਗੈਟ ਡਿਸਅਪੁਆਇੰਟਿਡ। ਤੁਸੀਂ ਕੀ ਕਰਦੇ ਹੋ? ਵਾਟ ਡੂ ਯੂ ਡੂ? ਵਾਟ ਡੂ ਯੂ ਡੂ?
ਪਾਣੀ ਗੰਦਾ ਹੈ। The water is dirty. The water is dirty. ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। You should not do this. You should not do this. ਮੈਂ ਸੋਚ ਰਿਹਾ ਸੀ। I was thinking. I was thinking.